देसी महीना कत्तक चढ़ गया हैगा ते जदों भी ये महीना चढ़ता सी तां पंजाब दे विच खास करके कहा जाता सी भी भाई हुण हो गई है सर्दी शुरू तां कढ लो पुराने खेस रजाइयां बाहर। पर अजकल थोड़ा जिहा समा हो गया चेंज, अजकल मोटे मोटे कंबल आ गए ने, पर इन्हां कंबलां दे उत्ते भी इक रिसर्च हुई है। रिसर्च बड़ी हैरान कर देण वाली है ते वो जदों रिसर्च मैं पहली बार सुनी पढ़ी तां मैं भी बड़ा हैरान होया। ते उस तो इलावा उनिंद्रे तो नाल कहिंदे मोटापा भी आउंदा है। ये कई गल्लां नूं आपां इकट्ठे करके डॉक्टर हरशिंदर कौर जी होरां तो समझण की कोशिश करते हैं। लगातार साडे नाल प्राइम हैल्थ दे विच जुड़दे ने ते सानूं बड़ियां चंगियां चंगियां गल्लां दसदे रहिंदे ने। वधिया गल्ल ये हुंदी है कि रिसर्च बेस्ड गल्लां दसदे ने। कई वार हुंदा आपां सुनी सुनाई गल नूं अगे तोर दिंदे आ, पर ये जदों भी गल करदे ने तत्थां नाल करदे ने ते बड़ी वधिया लगदी हुंदी है ते बहुत सारे तुहाडियां टिप्पणियां प्रशंसा आउंदी है। तो अज भी उन्होंने गलबात करते हैं, सब तो पहला उन्होंने स्वागत करते हैं। मैडम बहुत बहुत स्वागत, सत श्रीकाल जी। सत श्रीकाल नानप्रीत, तुहाडे राही जिन्हें भी सुन वेख रहे ने सबनां नूं निघी फतेह, क्योंकि जिवें तुसीं कहा ही है कि हुण थोड़ी जिही ठंड वधन लगी है, सो निघी फतेह जी। मैम अपने पंजाब वाले पासे तां मौसम हजे ठीक हैगा, पर कैनेडा वाले पासे सुनिया कि किते मौसम हो गया ठंडा जिहा, कदे गर्मी कदे ठंड, मतलब या कह लईए भी हुण आने वाले दिनां च सर्दी वधन वाली है। दूजे पासे जर्मनी वालिया ने महंगे कंबल खरीदने का रवाज पा लिया, ये कारण की बनिया, ये रिसर्च की कहती है? एक रिसर्च बड़ी हैरान कर देने वाली है। मैं कहना तुसी उस रिसर्च नूं दसो कि आखिर रिसर्च की है। ये पहला मोटिया रजाइया आपां वरतदे सी, हुण मोटे कंबल महंगे कंबल, ये थोड़ा समझाओ, मैनूं समझ नहीं आ रहा किवें करां इहनूं शुरू जी। दरअसल खोज ही एडी अजीब सी कि मैं भी जदों पढ़ी आसी, मेरे होर असी फ्रेंड्स आ जदों असी पढ़ी, सानू भी दो या तीन बार पढ़ के समझ आई भी अच्छा इहदे ते भी कदे खोज कीती जा सकती है। दरअसल खोज मेरा ख्याल है कि सब तो पहला आपां ही होवांगे जिहड़ी सामने लियावांगे, क्योंकि 7 अक्टूबर 2022 नूं एक खोज छपी सी, बड़ा नामवर जर्नल है, जर्नल ऑफ स्लीप मेडिसिन, यानी उह सिर्फ नींदर दे उपर ही खोजां करदे ने। कुछ बहुत ही अजीब जी खोज की जिन्हें बहुत कुछ साडा पुराना उगाड़ के रख दिता। वह भी असल च एक खोज करन नहीं सन लगे, होया इंज सी कि उन्होंने जिवें उस उनींदरे दे कुछ मरीज लए ते उन्होंने ते टेस्ट कर रहे सन कि इन्हों नींदर ठीक नहीं आ रही या किसी नूं रात काफी बार जागना पैंदा है, तो वह अपनी दवाइया दवाइया नाल ते उन्हां दे थुक चो मेलाटोनिन, यानी मेलाटोनिन हुंदा जो हार्मोन जिहड़ा साडी नींदर लियांदा जी, दिमाग दे विच कैन महीन जिहा एरिया जे जिथे सुई दे नक्के जिन्ना उथों ये निकलदा जे रस जो सानू नींदर दिंदा। हुण उह तां वैसे ही जिवें उन्हां ते टेस्ट करदे कराउंदे ते देखिया कि कुछ मरीज बड़े डूंगी नींदर सौं गए, जबकि दवाई कोई भी नहीं दित्ती सी ते कीता उही सी जिवें नॉर्मल के तुसीं 7 to 8 थोड़ियां डिम लाइट्स कर दित्तियां, फिर उन्हां नूं कोई वधिया किताब दे दित्ती या फिर चलो फिजिक्स दी पढ़ाण नूं दे दिओ, हर इक नूं ही नींदर आ जांदी। उन्हां ने 10 बजे इहनां नूं सौण लाता, चलो तुसीं सौ जाओ, ते देखिया कि कुछ बंदे उन्हां दे सौण तों पहलां थुक दा टेस्ट कीता गया, जिस च मेलाटोनिन उन्हां ने इही रस जिहड़ा सी ओह टेस्ट कीता भी किन्ना कर। अच्छा जी, हुण जदों ओह बाई चांस अगले दिन देखिया जदों उठ के भी जिन्हां दी नींदर वधिया रही ते दूजे जिहड़े रात नूं जागदे रहे, भी असर की किस चीज दा पिया, क्यों जद सब कुछ इक्को जिहा सी, ते दूजिआं कोल कंबल तां उन्ने ही गर्म सी, पतले पतले जिहड़े अजकल दे महंगे, पर ओह वधिया नींदर नहीं लै सके सी, कि आखिर इही तां किते कारण नहीं। पहलां तां सारिआं ने हस के टालिआ भी नहीं, इह नहीं हो सकदा, पर फिर जदों फिर अगले दिन फिर तीसरे दिन हफ्ता भर अजमाई गई, उन्होंने देखा कि जिहड़ियां तां मोटियां मोटियां रजाइया दे विच लिपट के सौ रहे सन वह वधिया नींदर, उहदा मेलाटोनिन भी पता जे किन्ना 30% तक वधिया होया, यानी एड्डी वधिया नींदर लई। हुण दूजे पासे जिहड़े वह महंगे ते पतले कंबल सन उहनां दी उन्नी वधिया उन्नी मेलाटोनिन यानी 30% घट सी। हुण इह तां बड़ी उन्होंने फिर इंटरचेंज किया, यानी आपां भी जे सुनीए तां लगदा है कि इहदे च की कोई वड्डी गल है, उन्होंने उही थां सब कुछ उंज ही रखदिआं इह रजाइयां ते कंबल बदल दित्ते, यानी नवें महंगे पतले कंबल जिन्हां नूं दित्ते, दूजे पासे उह मोटियां रजाइयां पुराणियां जिहड़ियां साडे बेबे वालियां जी। हुण उह देखण जाया कि उह मेलाटोनिन फेर उन्हां दा ही वध गया जिन्हां च मोटियां रजाइयां लईआं, यानी कन्फर्म हो गया उन्हां दा
ਕਿ ਜਿਹੜੇ ਵੀ ਜਣੇ ਮੋਟੀਆਂ ਰਜਾਈਆਂ ਲਪੇਟ ਕੇ ਸੌ ਰਹੇ ਸਨ ਉਹਨਾਂ ਦਾ ਉਨੀਂਦਰਾ ਬਿਨਾਂ ਦਵਾਈ ਦੇ ਠੀਕ ਹੋ ਰਿਹਾ ਸੀ। ਹੁਣ ਇਸ ਗੱਲ ਤੇ ਤੁਸੀਂ ਮੈਂ ਤਾਂ ਕਦੇ ਵੀ ਨਾ ਯਕੀਨ ਕਰੀਏ ਵੀ ਐਵੇਂ ਹੀ ਕਿਤੇ ਇੱਕ ਖੋਜ ਹੋ ਗਈ। ਸੋ ਉਹਨਾਂ ਨੇ ਕੀ ਕੀਤਾ ਕਿ ਨੋਰਮਲ ਬੰਦੇ ਲਏ, ਹੁਣ ਇਹ ਤਾਂ ਉਹ ਸਨ ਜਿਹੜੇ ਬਿਮਾਰ ਸਨ ਜਿਨ੍ਹਾਂ ਨੂੰ ਨੀਂਦਰ ਦੀ ਕੋਈ ਦਿੱਕਤ ਸੀ। ਅਗਲੀ ਮਜ਼ੇਦਾਰ ਜੋ ਚੀਜ਼ ਉਹਨਾਂ ਨੇ ਕੀਤੀ ਕਿ ਨੋਰਮਲ ਬੰਦੇ ਲੈ ਲਏ ਉਹਨਾਂ ਨੂੰ ਪਹਿਲਾਂ ਇੱਕ ਅੱਧ ਦਿਨ, ਕਿਉਂਕਿ ਤੁਹਾਨੂੰ ਮੈਨੂੰ ਵੀ ਕਿਤੇ ਇੱਕ ਦਿਨ ਲੈਬੋਰਟਰੀ ਚ ਸਵਾ ਦਿਓ ਤਾਂ ਨੀਂਦਰ ਹੀ ਨਾ ਆਵੇ। ਸੋ ਉਹਨਾਂ ਨੂੰ ਇੱਕ ਦੋ ਦਿਨ ਤਾਂ ਥੋੜਾ ਸਹਿਜ ਕੀਤਾ ਗਿਆ ਵੀ ਇੱਥੇ ਵੈਸੇ ਹੀ ਸੌਵੋ, ਨੀਂਦਰ ਥੋੜੀ ਜਿਹੀ ਆਉਣ ਲੱਗੇ। ਫਿਰ ਉਹਨਾਂ ਨੇ ਉਹਨਾਂ ਨੂੰ ਦੋ ਗਰੁੱਪ ਵਿੱਚ ਵੰਡ ਦਿੱਤਾ, ਯਾਨੀ ਇੱਕ ਨੂੰ ਪਤਲੇ ਕੰਬਲ ਉਸੇ ਤਰ੍ਹਾਂ ਜਿਹੜੇ ਗਰਮ ਬਹੁਤ ਜ਼ਿਆਦਾ ਸਨ ਮਹਿੰਗੇ, ਤੇ ਦੂਜਿਆਂ ਨੂੰ ਉਹਨਾਂ ਨੇ ਦਿੱਤੇ ਉਸੇ ਤਰ੍ਹਾਂ ਮੋਟੀਆਂ ਰਜਾਈਆਂ ਲਪੇਟ ਕੇ ਸੌਣ ਨੂੰ। ਠੀਕ ਹੈ ਜੀ। ਹੁਣ ਕਮਾਲ ਦੀ ਗੱਲ ਦੇਖੋ, ਉਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਤਣਾਅ ਦੇ ਹਾਰਮੋਨ ਕੀ ਜੋ ਦੁਨੀਆਂ ਜਹਾਨ ਦੇ ਟੈਸਟ ਨੋਰਮਲ ਸਨ ਬੰਦੇ, ਉਹਨਾਂ ਵਿੱਚ ਵੀ ਦੇਖੋ ਇਹ ਦੇਖਣ ਚ ਆਇਆ ਕਿ ਜਿਨ੍ਹਾਂ ਦੇ ਮੋਟੀਆਂ ਰਜਾਈਆਂ ਸੀ ਉਹ ਹਿੱਲੇ ਹੀ ਨਹੀਂ ਰਾਤ ਪਰ, ਕੁਛ ਤਾਂ ਅਜਿਹੇ ਸਨ ਪਾਸਾ ਵੀ ਨਹੀਂ ਲਿਆ ਸਵੇਰੇ ਉੱਠ ਕੇ ਕਹਿੰਦੇ ਜੀ ਪਾਸਾ ਹੀ ਸੌ ਗਿਆ ਇੱਧਰ, ਤੇ ਦੂਜੇ ਪਾਸੇ ਜਿਹੜੇ ਪਤਲੇ ਕੰਬਲ ਵਾਲੇ ਸਨ ਉਹ ਸਾਰੇ ਦੇ ਸਾਰੇ ਹੀ ਜਾਨੀ ਨੋਰਮਲ ਹੁੰਦਿਆਂ ਹੋਇਆ ਵੀ ਸਾਰੇ ਦੇ ਸਾਰੇ ਹੀ ਰਾਤ ਇੱਕ ਅੱਧ ਵਾਰ ਯਾਨੀ ਜ਼ਰੂਰ ਉਹਨਾਂ ਨੂੰ ਹਲਕੀ ਜੀ ਜਿਵੇਂ ਨੀਂਦਰ ਖੁੱਲੀ ਜਾਂ ਦੋ ਚਾਰ ਵਾਰ ਪਾਸੇ ਵੀ ਲਏ ਕੁਛ ਇਸ ਤਰ੍ਹਾਂ ਦਾ ਦੇਖਣ ਚ ਆਇਆ। ਤੇ ਫਿਰ ਮੈਲੈਟੋਨਿਨ ਜਦੋਂ ਟੈਸਟ ਕੀਤੀ ਗਈ ਉਹ ਹੈਰਾਨ ਕਰ ਦੇਣ ਵਾਲੀ ਸੀ ਕਿ ਜਿਨ੍ਹਾਂ ਦੀਆਂ ਮੋਟੀਆਂ ਰਜਾਈਆਂ ਲਈਆਂ ਹੋਈਆਂ ਸੀ ਉਹਨਾਂ ਵਿੱਚ ਉਹਦੀ ਮਾਤਰਾ ਵੱਧ ਸੀ। ਯਾਨੀ ਪਹਿਲਾਂ ਤਾਂ ਆਪਾਂ ਬਿਮਾਰਾਂ ਤੇ ਕੀਤਾ, ਫਿਰ ਇਹ ਨੋਰਮਲ ਵਾਲਿਆਂ ਤੇ ਕੀਤਾ, ਇੱਕ ਖੋਜ ਤਾਂ ਪੱਕੀ ਹੋ ਗਈ ਕਿ ਵਾਕਈ ਇਹ ਅਸਰ ਦਿਖਾਉਂਦੀ ਜੇ। ਹੁਣ ਸਵਾਲ ਰਹਿ ਗਿਆ ਵੀ ਆਖਿਰ ਰਜਾਈਆਂ ਚ ਹੈ ਕੀ, ਕਿਉਂ ਇਸ ਤਰ੍ਹਾਂ ਆ ਰਿਹਾ ਸੀ। ਹੁਣ ਉਹਨਾਂ ਦੇ ਚਮੜੀ ਦੇ ਵਿੱਚ ਸਾਡੀਆਂ ਨਸਾਂ ਦੇ ਯਾਨੀ ਜੋ ਹੁੰਦੇ ਨੇ ਛੋਹ ਦੇ ਯੰਤਰ ਜੋ ਸਾਡੇ ਫਿੱਟ ਕੀਤੇ ਹੁੰਦੇ ਨੇ, ਹੁਣ ਉਹ ਇੰਨੀ ਮਜ਼ੇਦਾਰ ਚੀਜ਼ ਉਹਨਾਂ ਨੂੰ ਲੱਭੀ ਕਿ ਦੇਖੋ ਜਦੋਂ ਇਹ ਮੋਟੀ ਰਜਾਈ ਨਾਲ ਲਪੇਟਿਆ ਜਾਂਦਾ ਤਾਂ ਸਾਡੀ ਚਮੜੀ ਵੱਲੋਂ ਸੁਨੇਹਾ ਜਾਂਦਾ ਦਿਮਾਗ ਨੂੰ ਕਿ ਬਹੁਤ ਸੋਹਣੇ ਅਸੀਂ ਬੜੇ ਵਧੀਆ ਪ੍ਰੋਟੈਕਟਿਡ ਏਰੀਆ ਚ ਹਾਂ ਤੇ ਸਾਨੂੰ ਸੁਰੱਖਿਆ ਮਹਿਸੂਸ ਹੋ ਰਹੀ ਹੈ ਤੇ ਕੋਈ ਆਸ ਪਾਸ ਤਣਾਅ ਨਹੀਂ ਹੈ, ਬੜੇ ਸੋਹਣੇ ਅਸੀਂ ਲਿਪਟੇ ਬੈਠੇ ਹਾਂ। ਤੇ ਪਤਾ ਜੇ ਖੋਜੀਆਂ ਨੇ ਕੀ ਇਹਨੂੰ ਕੰਪੇਅਰ ਕੀਤਾ ਕਿ ਬਈ ਉਸੀ ਤਰ੍ਹਾਂ ਦਾ ਜੋ ਨਵ ਜੰਮੇ ਬੱਚੇ ਨੂੰ ਜਾਂ ਨਿੱਕੇ ਬੱਚੇ ਨੂੰ ਮਾਂ ਦੀ ਗੋਦ ਵਿੱਚ ਜਿਵੇਂ ਹੀ ਮਰਜ਼ੀ ਲਪੇਟ ਕੇ ਪਾ ਦਿਓ, ਸ਼ੋਰ ਸ਼ਰਾਬੇ ਵਿੱਚ ਵੀ ਭਾਵੇਂ ਉਹਨੂੰ ਪਿੱਠ ਤੇ ਲਟਕਾ ਕੇ ਸੜਕਾਂ ਤੇ ਕੰਮ ਵੀ ਕਰਦੀਆਂ ਮਾਵਾਂ ਤੁਰੀਆਂ ਰਹਿੰਦੀਆਂ, ਬਿਲਕੁਲ ਉਸੇ ਹੀ ਤਰ੍ਹਾਂ ਦਾ ਅਹਿਸਾਸ, ਉਸੇ ਹੀ ਤਰ੍ਹਾਂ ਦੇ ਹਾਰਮੋਨ, ਉਹੀ ਰਸ ਨਿਕਲਦੇ ਜਿਸੇ ਓਨੀ ਹੀ ਮਾਤਰਾ ਚ ਕਿ ਤੁਸੀਂ ਜਿਵੇਂ ਮਾਂ ਦੀ ਗੋਦ ਵਿੱਚ ਪਏ ਹੋ, ਐਡਾ ਨਿੱਘ ਇੰਨਾ ਪਿਆਰ ਜਿਵੇਂ ਮਹਿਸੂਸ ਜਿਹਾ ਹੁੰਦਾ ਕਿ ਬੰਦਾ ਉਹ ਗੋਲਮੋਲ ਜਿਹਾ ਹੋ ਕੇ ਉੱਥੇ ਸੌ ਹੀ ਜਾਂਦਾ। ਯਾਨੀ ਕਹਿਣ ਦਾ ਭਾਵ ਇਹ ਸੀ ਕਿ ਸਾਡੇ ਜੋ ਬੇਬਿਆਂ ਦੀਆਂ ਜਾਂ ਸਾਡੀਆਂ ਦਾਦੀਆਂ ਨਾਨੀਆਂ ਦੀਆਂ ਮੋਟੀਆਂ ਰਜਾਈਆਂ ਜੋ ਅਸੀਂ ਕਿਤੇ ਸੁੱਟਤੀਆਂ ਪੇਟੀਆਂ ਚ, ਉਹ ਵਾਪਸ ਤੁਸੀਂ ਹੈਰਾਨ ਹੋਵੋਗੇ ਸਕੈਂਡੀਨੇਵੀਆ ਤੇ ਜਰਮਨੀ ਵਿੱਚ ਬਾਕਾਇਦਾ ਜਿਹੜੇ ਡਾਕਟਰ ਨੀਂਦਰ ਦੇ ਨਾਲ ਰਿਸਰਚ ਕਰ ਰਹੇ ਨੇ ਜਾਂ ਉਹ ਨੀਂਦਰੇ ਦੇ ਮਰੀਜ਼ਾਂ ਨੂੰ ਠੀਕ ਕਰ ਰਹੇ ਨੇ, ਬਾਕਾਇਦਾ ਉਹਨਾਂ ਨੇ ਉਹ ਰਜਾਈਆਂ ਇਸ ਵੇਲੇ ਕਹਿਣਾ ਸ਼ੁਰੂ ਕੀਤਾ ਦੁਕਾਨਾਂ ਤੇ ਰੱਖੋ, ਮਹਿੰਗੀਆਂ ਵੀ ਨੇ ਤੇ ਉਹ ਸਗੋਂ ਉਹਨਾਂ ਨੂੰ ਲੈਣ ਨੂੰ ਕਿਹਾ ਗਿਆ ਹੈ। ਨਾ ਕਮਾਲ ਦੀ ਗੱਲ, ਯਾਨੀ ਉਹ ਅਸੀਂ ਨਵੀਆਂ ਮਹਿੰਗੀਆਂ ਚੀਜ਼ਾਂ ਪਤਲੇ ਕੰਬਲਾਂ ਦੀ ਥਾਂ ਤੇ ਵਾਪਸ ਉੱਥੇ ਜਾਈਏ। ਨਹੀਂ ਬਿਲਕੁਲ ਮੈਮ, ਪਰ ਇੱਕ ਕਾਰਨ ਜੀ, ਇੱਕ ਕਾਰਨ ਇਹ ਵੀ ਹੋ ਸਕਦਾ ਕਿ ਪਤਲੇ ਕੰਬਲ ਵਾਲੇ ਜਿਹੜੇ ਪਾਸੇ ਲੈ ਗਏ ਕਿ ਪਤਾ ਰਾਤ ਨੂੰ ਉਹਨਾਂ ਨੂੰ ਠੰਡੀ ਲੱਗਦੀ ਹੋਵੇ, ਕਿ ਇਸ ਕਰਕੇ ਵੀ ਮੈਨੂੰ ਲੱਗਦਾ ਕਿ ਉਹਨਾਂ ਨੂੰ ਹੋਇਆ ਕਿ ਭਾਈ ਹੁਣ ਮੋਟੇ ਕੰਬਲ। ਯਾਨੀ ਕਿ ਮੈਮ ਇੱਕ ਗੱਲ ਇਹ ਹੈ ਕਿ ਮੋਟੇ ਤੌਰ 'ਤੇ ਤੁਸੀਂ ਸਮਝਾਇਆ ਕਿ ਜਿੱਦਾਂ ਆਪਾਂ ਪੁਰਾਣੇ ਵੇਲਿਆਂ 'ਚ ਰਜਾਈਆਂ ਜਿਹੜੀਆਂ ਸੀਗੀਆਂ ਅਸੀਂ ਉਹਨੂੰ ਕਾਠ ਮਾਰ ਕੇ ਸਾਈਡ 'ਚ ਸਿੱਟਤੀਆਂ ਕਿ ਭਾਈ ਰਜਾਈਆਂ ਹੁਣ ਕਾਹਦੀਆਂ, ਕੰਬਲ ਲਿਓ, ਮਹਿੰਗੇ ਕੰਬਲ। ਯਾਨੀ ਕਿ ਆਪਾਂ ਜਿਹੜੀ ਉਹ ਚੀਜ਼ਾਂ ਛੱਡ ਬੈਠੇ ਹਾਂ, ਕਿਤੇ ਨਾ ਕਿਤੇ ਰਿਸਰਚ ਫਿਰ ਅੱਜ ਸਾਨੂੰ ਉਸੇ ਪਾਸੇ ਤੋਰ ਰਹੀ ਹੈ। ਬਿਲਕੁਲ ਸਹੀ ਕਹਿਣਾ, ਬਿਲਕੁਲ ਇਹੀ ਤਾਂ ਹੀ ਤਾਂ ਗੱਲ ਬੜੀ ਕਮਾਲ ਦੀ ਲੱਗੀ ਕਿ ਜਿੱਥੋਂ ਅਸੀਂ ਮਹਿੰਗੇ ਮਹਿੰਗੇ ਚੇਤੇ ਹੋਵੇ ਤਾਂ ਜੀ ਫੋਰਨ ਦਾ ਕੰਬਲ ਆਇਆ ਤੇ ਸਾਡੇ ਗਲੀ ਮੁਹੱਲੇ ਦੇ ਵੇਖਣ ਆਉਂਦੇ ਸੀ, ਅੱਛਾ ਕਿੰਨਾ ਮੁਲਾਇਮ ਫੁੱਲ ਵਰਗਾ ਆਏ ਹਾਏ ਕਹਿੰਦੇ ਸਨ। ਉਹ ਸਗੋਂ ਹੁਣ ਪੁੱਠਾ ਹੀ ਕੰਮ ਪੈ ਗਿਆ ਵੀ ਉਹ ਤਾਂ ਸਗੋਂ ਪੁਰਾਣੀਆਂ, ਕਿਉਂਕਿ ਉਹਨਾਂ ਦੇ ਕੋਲ ਕਿੱਥੇ ਉਹ ਵਾਲੇ ਰੂੰ ਤੇ ਕਿੱਥੇ ਉਹ ਹਾਲ। ਇਹ ਸੀ ਕਿ ਉਹਨਾਂ ਨੇ ਪਤਲੀ ਪੋਲਿਸਟਰ ਦੇ ਬਣਾ ਬਣਾ ਮੋਟੇ ਲੇਅਰ ਉਹਦੇ ਵਿੱਚ ਸਗੋਂ ਪਲਾਸਟਿਕ ਦੇ ਬੰਟੇ ਪਰ ਉਹਨਾਂ ਨੂੰ ਭਾਰੀਆਂ ਕਰਨ ਲਈ ਉਹ ਕੁਛ ਖੋਜਾਂ ਲਿਖੀਆਂ ਸੀ ਕਿ ਸਾਨੂੰ ਹਾਸਾ ਆਵੇ ਉਹ ਸਾਡੇ ਤੋਂ ਹੀ ਰੂਮ ਗਾ ਲੈਣ ਤੇ ਕਪਾਹ ਇੱਥੇ ਵਾਧੂ ਅਸੀਂ ਸਜਾਈਆਂ ਐਡੀਆਂ ਐਡੀਆਂ ਮਹਿੰਗੀਆਂ ਤੁਸੀਂ ਉੱਥੇ ਰੱਖੀਆਂ ਜੇ $800 ਦੀਆਂ ਤਾਂ ਉਹ ਸਾਡੇ ਸਗੋਂ ਇੱਥੇ ਦੇਖੋ ਕਿੱਡੀ ਕਮਾਲ ਦੀ ਚੀਜ਼ ਇੱਥੇ ਸਗੋਂ ਕੰਬਲ ਲਿਆਈ ਜਾਂਦੇ ਆ।
पर ਨੰਦਪ੍ਰੀਤ ਸਭ ਤੋਂ ਕਮਾਲ ਵੇਖੋ, ਮੇਰਾ ਖਿਆਲ ਹੈ ਜਿਹੜੇ ਸਾਡੇ ਸੁਣਨ ਵੇਖਣ ਵਾਲੇ ਨੇ ਜੇ ਉਹ ਵੀ ਇਸ ਗੱਲ ਵੱਲ ਧਿਆਨ ਦੇਣਗੇ ਹੈਰਾਨ ਰਹਿ ਜਾਣਗੇ, ਕਿਉਂਕਿ ਇਹਦੀ ਇੱਕ ਚਾਈਲਡ ਸਪੈਸ਼ਲਿਸਟ ਸਨ ਜਿਨ੍ਹਾਂ ਨੇ ਇਸ ਖੋਜ ਤੋਂ ਅੱਗੇ, ਕਿਉਂਕਿ ਕਿਹਾ ਗਿਆ ਸੀ ਨਾ ਕਿ ਮਾਂ ਦੀ ਗੋਦ ਵਾਂਗ ਇਹਦੇ ਚ ਪਿਆਰ ਤੇ ਨਿੱਘ ਮਹਿਸੂਸ ਹੁੰਦਾ ਹੈ, ਉਹਨਾਂ ਨੇ ਕੀ ਕੀਤਾ, ਉਹ ਬੱਚੇ ਲਏ ਜਿਹੜੇ ADHD ਦੇ, ਯਾਨੀ ਜਿਹੜੇ ਟਿਕ ਕੇ ਨਾ ਬੈਠ ਸਕਣ ਜਾਂ ਆਟਿਜ਼ਮ ਦੇ ਸਨ ਜਿਹੜੇ ਮਰੀਜ਼, ਉਹਨਾਂ ਬੱਚਿਆਂ ਤੇ ਇਹੀ ਖੋਜ ਕੀਤੀ। 400 ਦੇ ਕਰੀਬ ਬੱਚੇ ਸਨ, ਉਹਨਾਂ ਨੇ ਹਰ ਇੱਕ ਤੇ ਇਹੀ ਅਜ਼ਮਾਣਾ ਸ਼ੁਰੂ ਕੀਤਾ ਕਿ ਭਾਈ ਰਾਤ ਨੂੰ ਤੁਸੀਂ ਇਸੇ ਤਰ੍ਹਾਂ ਸੌਣ ਤੋਂ 1.5 ਘੰਟਾ ਪਹਿਲਾਂ ਡਿਮ ਲਾਈਟ ਕਰ ਲਵੋ, ਤੇ ਫਿਰ ਤੁਸੀਂ ਉਸ ਤੋਂ ਬਾਅਦ ਯਾਨੀ ਹਲਕੀ ਹਲਕੀ ਫਿਰ ਆਫ ਕਰਦੇ ਆ, ਤੇ ਇਸੇ ਤਰ੍ਹਾਂ ਬੱਚੇ ਨੂੰ ਪਿਆਰ ਨਾਲ ਮੋਟੀ ਰਜਾਈ ਦੇ ਵਿੱਚ ਲਪੇਟ ਕੇ ਇਸੇ ਤਰ੍ਹਾਂ ਹੀ ਪਾਓ। ਵੇਖੋ ਉਹ ਚੀਜ਼ ਨੇ ਕਮਾਲ ਕੀ ਕੀਤਾ, ਪਹਿਲੇ 3 ਜਾਂ 4 ਦਿਨ ਕੋਈ ਇੰਨਾ ਅਸਰ ਨਹੀਂ ਦਿਸਿਆ, ਪਰ ਜਿਵੇਂ ਜਿਵੇਂ ਸਟੱਡੀ ਉਹਨਾਂ ਨੇ ਕੀਤੀ ਗਈ ਕਿ 15 ਜਾਂ 16 ਦਿਨਾਂ ਦੇ ਬਾਅਦ ਜਿੰਨੇ ਵੀ ਇਹ ਟਿਕ ਕੇ ਨਾ ਬੈਠਣ ਵਾਲੇ, ਜਿਹੜੇ ਵਧੀਆ ਨੀਂਦਰ ਨਹੀਂ ਸੀ ਲੈ ਰਹੇ, ਟੱਪਦੇ ਫਿਰਦੇ ਯਾਨੀ ਬਹੁਤ ਔਖੇ ਮਾਪਿਆਂ ਨੂੰ ਕਰਦੇ, ਉਹਨਾਂ ਨੂੰ ਜਦੋਂ ਇਸੇ ਤਰ੍ਹਾਂ ਮੋਟੀਆਂ ਰਜਾਈਆਂ ਵਿੱਚ ਲਪੇਟ ਕੇ ਸੁਆਇਆ ਗਿਆ ਤਾਂ ਉਹਨਾਂ ਸਾਰਿਆਂ ਦੀ ਮੈਲੈਟੋਨਿਨ ਵਧੀ ਹੋਈ ਲੱਭੀ ਤੇ ਉਹਨਾਂ ਨੇ ਵਧੀਆ ਨੀਂਦਰ ਲੈ ਲਈ। ਤੇ ਕਮਾਲ ਇਹ ਵੇਖੋ ਕਿ ਦਵਾਈ ਤੋਂ ਬਗੈਰ ਇਹ ਨੀਂਦਰ ਆਈ, ਤੇ ਦਵਾਈ ਇਸ ਕਰਕੇ, ਹੁਣ ਮੈਲੈਟੋਨਿਨ ਮੇਰਾ ਖਿਆਲ ਜਿਹੜੇ ਸਫ਼ਰ ਜ਼ਿਆਦਾ ਕਰਦੇ ਨੇ ਉਹ ਸਭਨਾਂ ਨੂੰ ਪਤਾ ਹੈ ਕਿ ਜਦੋਂ ਦਿਨ ਰਾਤ ਦਾ ਫਰਕ ਪੈਂਦਾ ਤੇ ਇਹਦੀ ਗੋਲੀ ਮਿਲਦੀ ਹੈ, ਖਾ ਲੈਂਦੇ ਨੇ ਦੂਜੇ ਮੁਲਕ ਚ ਆ ਕੇ ਕਿ ਚਲੋ ਜੀ ਉਹ ਰਾਤ ਦਿਨ ਦਾ ਜਿਹੜਾ ਸਾਡੀ ਅੰਦਰੂਨੀ ਘੜੀ ਫਿੱਟ ਹੈ ਉਹਨੂੰ ਠੀਕ ਕਰ ਦੇਵੇ। ਉਹ ਕੁਝ ਦਿਨ ਖਾਣੀ ਤਾਂ ਠੀਕ ਜੇ, ਪਰ ਉਹਦੇ ਮਾੜੇ ਅਸਰ ਇੰਨੇ ਜ਼ਿਆਦਾ ਨੇ ਕਿ ਉਹ ਜੇ ਰੈਗੂਲਰ ਖਾਧੀ ਜਾਵੇ ਤਾਂ ਸਾਡੇ ਸਰੀਰ ਅੰਦਰ ਇਨਸੁਲਿਨ ਦੀ ਮਾਤਰਾ ਘਟਾ ਦਿੰਦੀ ਹੈ, ਯਾਨੀ ਸ਼ੱਕਰ ਰੋਗ ਹੋਣ ਦਾ ਖਤਰਾ ਵੱਧ ਹੋ ਜਾਂਦਾ। ਬਿਲਕੁਲ ਇੰਝ ਹੀ ਜੇ ਛੋਟੇ ਬੱਚਿਆਂ ਨੂੰ ਇਹ ਜ਼ਿਆਦਾ ਦਿੱਤੀ ਜਾਵੇ ਤਾਂ ਉਹਨਾਂ ਦੇ ਜਵਾਨੀ ਦੇ ਲੱਛਣ ਲੇਟ ਹੋ ਜਾਂਦੇ ਨੇ, ਪਿਊਬਰਟੀ ਲੇਟ ਹੋ ਜਾਂਦੀ ਹੈ, ਯਾਨੀ ਉਹਦੇ ਸਾਈਡ ਇਫੈਕਟ ਨੇ। ਤਾਂ ਤੁਸੀਂ ਅੰਦਾਜ਼ਾ ਲਾਓ ਕਿ ਬਿਨਾਂ ਦਵਾਈ ਦੇ ਕੁਦਰਤੀ ਮੈਲੈਟੋਨਿਨ ਸਰੀਰ ਅੰਦਰ ਸਿਰਫ ਇੱਕ ਮੋਟੀ ਰਜਾਈ ਨਾਲ ਨਿਕਲਣੀ ਸ਼ੁਰੂ ਹੋ ਜਾਏ ਤਾਂ ਤੁਸੀਂ ਉਹ ਵੀ ਇਲਾਜ ਵੀ ਹੋ ਜਾਵੇ ਤੇ ਨਾਲੋ ਨਾਲ ਇੱਕ ਅਸੀਂ ਬੱਚੇ ਦੀ ਉਹ ਸਿਰਦਰਦੀ ਕੇ ਸੌਂਦੇ ਨਹੀਂ ਉਹ ਵੀ ਫਰਕ ਪੈ ਜਾਏ, ਉਨਿੰਦਰਾ ਹੋਵੇ ਬੰਦੇ ਨੂੰ, ਨੀਂਦ ਪ੍ਰੋਪਰ ਨਾ ਆਵੇ ਬੰਦੇ ਨੂੰ, ਕੋਈ ਤਣਾਅ ਹੋਵੇ, ਟੈਨਸ਼ਨ ਹੋਵੇ, ਤਾਂ ਕਹਿੰਦੇ ਕਿ ਮੋਟਾਪਾ ਵਾਧਾ ਉਹਦੇ ਨਾਲ, ਇਹ ਗੱਲ ਦੇ ਵਿੱਚ ਸੱਚਾਈ ਕਿੰਨੀ ਕੁ ਹੈ ਤੁਸੀਂ ਦੱਸਣਾ ਹੈਗਾ। ਬਿਲਕੁਲ, ਇਹ ਵੀ ਬੜੀ ਮਜ਼ੇਦਾਰ ਹੀ ਖੋਜ ਹੋਈ, ਦੇਖੋ ਜੀ ਕਈ ਕਮਾਲ ਦੀਆਂ ਕਰਦੇ ਨੇ। ਹੁਣ ਇਹ ਵੀ ਇਸ ਤਰ੍ਹਾਂ ਹੋਇਆ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਬਹੁਤ ਮਹੀਨ ਇੱਕ ਸਾਡੇ ਦਿਮਾਗ ਅੰਦਰ ਇੱਕ ਸੈਂਟਰ ਜੇ, ਉਸੇ ਤਰ੍ਹਾਂ ਇੱਕ ਇੰਨਾ ਹੀ ਬਰੀਕ, ਬਹੁਤ ਬਰੀਕ ਇੱਕ ਉਹੀ ਸੂਈ ਦੇ ਨੱਕੇ ਜਿੰਨਾ ਹੀ ਇੱਕ ਨਿਊਕਲੀਅਸ ਸਾਡੇ ਪਿਆ, ਜਿਹੜਾ ਇਹ ਫੈਸਲਾ ਕਰਦਾ ਕਿ ਇਹ ਕਿੰਨਾ ਕੁ ਤੁਸੀਂ ਖਾਧਾ, ਕਿੰਨਾ ਉਹਦੇ ਚੋਂ ਲੱਗਣਾ ਚਾਹੀਦਾ। ਯਾਨੀ ਮਿਸਾਲ ਵਜੋਂ ਕਈ ਤੁਸੀਂ ਸੁਣੇ ਹੋਣਗੇ, ਕਹਿਣਗੇ ਲਓ ਜੀ ਅਸੀਂ ਮਾੜਾ ਜਿਹਾ ਭੋਰਾ ਜਿਹਾ ਹੀ ਖਾਂਦੇ ਹਾਂ ਤੇ ਲੱਗਦਾ ਸਾਨੂੰ 4 ਗੁਣਾ, ਤੇ ਕੋਈ ਕਹਿ ਦਿੰਦਾ ਜੀ ਮੈਂ ਤਾਂ 30 ਫੁਲਕੇ ਖਾ ਗਿਆ, ਦੇਖੋ ਕਿਵੇਂ ਪਤਲਾ ਜਿਹਾ ਰਹਿ ਗਿਆ, ਤੇ ਅਸੀਂ ਕਹੀ ਜਾਂਦੇ ਇਹਨਾਂ ਦੇ ਮੈਟਾਬੋਲਿਜ਼ਮ ਚ ਫਰਕ ਹੈ ਪਾਈ ਹੈ ਇਸ ਤਰ੍ਹਾਂ। ਕਈ ਵਾਰ ਤਾਂ ਅਸੀਂ ਡਾਕਟਰ ਹੱਸ ਦਿੰਦੇ ਹੁੰਦੇ ਸਾਂ ਵੀ ਜਦੋਂ ਕੋਈ ਕਹਿੰਦਾ ਖਾਂਦਾ ਮਾੜਾ ਜਿਹਾ ਲੱਗਦਾ ਜ਼ਿਆਦਾ, ਵੀ ਕਿਹੋ ਜਿਹੀ ਗੱਲ ਕਰ ਰਿਹਾ ਬੰਦਾ, ਇਹ ਨਹੀਂ ਸੰਭਵ। ਪਰ ਹੁਣ ਇਹ ਖੋਜ ਵਿੱਚ ਵਾਕਈ ਆ ਗਿਆ ਜਿੱਥੇ ਸਾਡਾ ਇੱਕ ਦਿਮਾਗ ਦਾ ਇੱਕ ਹਿੱਸਾ ਜੇ ਹਾਈਪੋਥੈਲਮਸ, ਉਸ ਚ ਬਰੀਕ ਜਿਹਾ ਆਰਕੁਏਟ ਨਿਊਕਲੀਅਸ ਹੈ, ਹੁਣ ਉਹ ਕਰਦਾ ਕੀ ਜੇ, ਖੋਜ ਕਿਵੇਂ ਲੱਭੀ ਕਿ ਮਾਵਾਂ ਜਿਨ੍ਹਾਂ ਦੇ ਯਾਨੀ ਢਿੱਡ ਚ ਬੱਚੇ ਨੇ, ਉਹ ਜੱਚਾ ਉਹ ਔਰਤ ਜੇ ਖੁਰਾਕ ਸਹੀ ਨਾ ਲਵੇ, ਸੰਤੁਲਿਤ ਨਾ ਲਵੇ, ਜਾਂ ਉਹ ਤਣਾਅ ਦੇ ਅਧੀਨ ਹੋਵੇ, ਤਾਂ ਇਸ ਨਿਊਕਲੀਅਸ ਦਾ ਜੋ ਕੰਮ ਹੁੰਦਾ ਜੇ ਉਹ ਹੁੰਦਾ ਸੀ ਤਾਂ ਜਿਵੇਂ ਮੈਂ ਦੱਸਿਆ ਵੀ ਕਿੰਨਾ ਖਾਣਾ, ਕਿੰਨੇ ਤੇ ਤੁਹਾਨੂੰ ਢਿੱਡ ਭਰਿਆ ਮਹਿਸੂਸ ਹੋਣਾ, ਤੇ ਫਿਰ ਕਿਵੇਂ ਉਹ ਸਾਰੀ ਐਨਰਜੀ ਕੰਜ਼ਿਊਮ ਹੋਣੀ ਹੈ, ਉਹ ਸਿਸਟਮ ਹੀ ਵਿਗੜ ਜਾਂਦਾ ਜੇ, ਯਾਨੀ ਜਿਹੜਾ ਬੱਚਾ ਅੰਦਰ ਪੈਦਾ ਹੋ ਰਿਹਾ ਮਾਂ ਦੇ ਢਿੱਡ ਦੇ ਅੰਦਰ ਪਿਆ ਜੇ, ਜਿਹਨੇ ਕੁਛ ਵੀ ਨਹੀਂ ਕੀਤਾ, ਮਾਂ ਦਾ ਹੀ ਤਣਾਓ ਜਾਂ ਖੁਰਾਕ ਨਾ ਠੀਕ ਹੋਣ ਕਾਰਨ ਇਹਦੀ ਸੈਟਿੰਗ, ਇਸ ਨਿੱਕੀ ਜਿਹੀ ਮਹੀਨ ਥਾਂ ਦੀ ਸੈਟਿੰਗ ਹੀ ਖਰਾਬ ਹੋ ਜਾਂਦੀ। ਉਹਦਾ ਮਤਲਬ ਇਹ ਹੈ ਕਿ ਕਦੋਂ ਬੱਚੇ ਨੇ ਬਸ ਕਰਨਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੱਧ ਖਾ ਗਿਆ, ਤੇ ਸਰੀਰ ਨੂੰ ਇਹ ਸੁਣਿਆ ਗਿਆ ਵੀ ਭਾਈ ਅਜੇ ਇੰਨਾ ਕੀ ਹਜਮ ਕਰਨਾ, 30% ਬਾਕੀ ਰਹਿਣ ਦੇ, ਯਾਨੀ ਉਹ ਮੋਟਾਪੇ ਵਾਂਗ ਜਮਾ ਹੋਣਾ ਸ਼ੁਰੂ ਹੋ ਜਾਂਦਾ। ਹੁਣ ਇਹ ਖੋਜ ਚੂਹਿਆਂ ਤੇ ਵੀ ਕੀਤੀ ਗਈ, ਉਹਨਾਂ ਤੇ ਵੀ ਸਹੀ ਸਾਬਤ ਇੰਜ ਹੀ ਹੋਈ ਕਿ ਮਾਂ ਦੇ ਢਿੱਡ ਚੋਂ, ਯਾਨੀ ਮੋਟਾਪਾ ਅਸੀਂ
ਬਿਨਾਂ ਕੁਝ ਕੀਤੇ ਕਿਰਾਏ ਵਿਚਾਰਾ ਬੱਚਾ ਮਾਂ ਦੇ ਢਿੱਡ ਚੋਂ ਹੀ ਲੈ ਆਂਦਾ ਹੈ। ਉਹ ਜਦੋਂ ਚੂਹਿਆਂ ਤੇ ਕੀਤੀ ਗਈ, ਉਹਨਾਂ ਵਿੱਚ ਵੀ ਇੰਨ ਬਿਨੇਹੀ ਕਿ ਚੂਹਿਆਂ ਨੂੰ ਜਿਨ੍ਹਾਂ ਨੂੰ ਡਰਾ ਕੇ ਰੱਖਿਆ ਸੀ, ਉਹਨਾਂ ਦੇ ਬੱਚੇ ਜਦੋਂ ਆਏ ਉਹ ਇਸੇ ਤਰ੍ਹਾਂ ਲੋੜੋ ਵੱਧ ਖਾਈ ਗਏ, ਮੋਟਾਪੇ ਦੇ ਸ਼ਿਕਾਰ ਵੀ ਹੋਏ। ਤੇ ਜੋ ਥੋੜਾ ਵੀ ਖਾਂਦੇ ਸਨ ਤੇ ਉਹ ਚ ਲੱਗਣਾ ਹੀ 30% ਹੀ ਕੰਮ ਉਹਨੇ ਸਰੀਰ ਨੇ ਹਜਮ ਕਰਨਾ, ਬਾਕੀ ਜਮਾ ਹੀ ਕਰੀ ਜਾਂਦੇ ਸਨ। ਤਾਂ ਇਹਦੇ ਵਿੱਚੋਂ ਸਮਝ ਆਈ ਕਿ ਅੱਛਾ ਭਾਈ ਤਣਾਓ ਕਿਸ ਤਰੀਕੇ, ਮਾਂ ਦਾ ਤਣਾਓ ਉਹਨੂੰ ਆਪ ਤਾਂ ਉਹਦਾ ਨਾਸ ਮਾਰਦਾ ਹੀ ਹੈ, ਕਿਉਂਕਿ ਉਹਨੂੰ ਵੀ ਸ਼ੱਕਰ ਰੋਗ ਦੀ ਸ਼ੁਰੂਆਤ ਹੋ ਸਕਦੀ ਹੈ ਜਿਹੜੀ ਕਿ ਬਾਅਦ ਵਿੱਚ ਪੱਕੀ ਬਿਮਾਰੀ ਬਣ ਸਕਦੀ ਹੈ। ਬਿਲਕੁਲ ਇੰਝ ਹੀ ਕਮਾਲ ਦੇਖੋ ਕਿ ਮੋਟਾਪੇ ਦਾ ਜੀਨ, ਜਿਹੜੀਆਂ ਮਾਵਾਂ ਮੋਟਾਪਾ ਸਹੇੜ ਲੈਣ, ਉਹ ਵੀ ਅੱਗੋਂ ਬੱਚੇ ਦੇ ਅੰਦਰ ਉਹੀ ਜੀਨ ਭੇਜ ਦਿੰਦੀਆਂ ਨੇ ਮੋਟਾਪੇ ਦਾ। ਸੋ ਅੱਗੋਂ ਉਹ ਬਹੁਤ ਭਾਰੀ ਮਾਤਰਾ ਵਿੱਚ ਇਸ ਵੇਲੇ ਸਾਡੇ ਜੋ ਪੂਰੀ ਦੁਨੀਆਂ ਚ ਮੋਟਾਪੇ ਦਾ ਸ਼ਿਕਾਰ ਹੋ ਰਹੇ ਨੇ, ਉਹਦੇ ਅਧੀਨ ਇੱਕ ਤਣਾਓ ਇੰਨੀ ਕੁ ਅਹਿਮ ਚੀਜ਼ ਹੈ ਜੋ ਸਾਡਾ ਆਪਣਾ ਸੈਂਟਰ ਦੀ ਗੜਬੜੀ ਕਰ ਦਿੰਦਾ। ਸੋ ਇਹ ਯੂਨਾਈਟਿਡ ਨੇਸ਼ਨਸ ਵੱਲੋਂ ਇਹ ਖਾਸ ਹਦਾਇਤ ਹੋਈ ਹੈ ਕਿ ਭਾਈ ਮੋਟਾਪਾ ਘਟਾਉਣਾ ਜੇ ਤਾਂ ਤਣਾਓ ਘਟਾ ਕੇ ਵਧੀਆ ਨੀਂਦਰ ਲੈਣ ਲਈ ਇਹ ਆਦਤ ਪਾਓ, ਤਾਂ ਹੀ ਅਸੀਂ ਦੁਨੀਆਂ ਚ ਚੁਫੇਰੇ ਜਿਹੜੇ ਮੋਟਾਪੇ ਸਦਕਾ ਡਾਇਬਟੀਜ਼ ਹਾਈਪਰਟੈਂਸ਼ਨ ਸਭ ਕੁਛ ਕਰਦੇ ਹਾਂ। ਦਾ ਮਤਲਬ ਫਿਰ ਘੁੰਮ ਫਿਰ ਕੇ ਆ ਜਾਂਦਾ ਭਾਈ, ਦਾਦੀਆਂ ਨਾਨੀਆਂ ਦੀਆਂ ਮੋਟੀਆਂ ਰਜਾਈਆਂ ਕੱਢ ਲਓ, ਇਹ ਹੁਣ ਪਤਲੇ ਕੰਬਲ ਫੋਰਨ ਵਾਲੇ ਉਹ ਕਹਿੰਦੇ ਉਹ ਕਹਿੰਦੇ ਨੀਂਦਰਾਂ ਨੀ ਆਉਂਦੀਆਂ, ਤੇਰੇ ਬਿਨਾਂ ਨੀਂਦਰਾਂ ਨੀ ਆਉਂਦੀਆਂ, ਹੁਣ ਰਜਾਈਆਂ ਕੱਢਣੀਆਂ ਪੈਣੀਆਂ, ਪੁਰਾਣਾ ਕੁਛ ਖੇਸ ਕੱਢਣੇ ਪੈਣੇ ਨੇ। ਜੀ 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 ਬਿਲਕੁਲ ਠੀਕ ਹੈ। ਯਾਨੀ ਪਿਆਰ ਜਾਂ ਮੁਹੱਬਤ ਦੀ ਜਦੋਂ ਗੱਲ ਆਉਂਦੀ ਜੇ ਨਾ, ਅਸਲ ਗੱਲ ਦੱਸਾਂ, ਮਾਂ ਤੋਂ ਵੱਧ ਨਿੱਘਾ ਉਹ ਪਿਆਰ ਕਿਤੋਂ ਨਸੀਬ ਨਹੀਂ ਹੋ ਸਕਦਾ। ਸੋ ਇਹ ਗੱਲ ਤਾਂ ਮਾਂ ਦੀ ਗੋਦ ਦੀ ਮੁੜ ਕਿੜਕੇ ਰਹਿ ਗਈ ਕਿ ਉਹ ਰਜਾਈ ਦੇ ਵਿੱਚ ਇੰਝ ਹੀ ਅਹਿਸਾਸ ਹੁੰਦਾ ਜਿਵੇਂ ਤੁਹਾਡੀ ਮਾਂ ਨੇ ਲਪੇਟ ਕੇ ਘੁੱਟ ਕੇ ਫੜਿਆ ਹੋਏ, ਕੋਈ ਨਾ ਪੁੱਤਰਾ ਸੌਂ ਜਾ ਮੈਂ ਹਾਂ। ਸੋ ਉਹ ਜਿਹੜੀ ਮਹਿਸੂਸ ਹੁੰਦੀ ਜੇ ਤੁਹਾਨੂੰ ਉਹਦੇ ਵਿੱਚ, ਉਹੀ ਇਸ ਚੀਜ਼ ਤੇ ਖੋਜ ਨੇ ਕਮਾਲ ਹੀ ਕਰ ਦਿੱਤੀ। ਮੈਡਮ ਆਖਰੀ ਇੱਕ ਮਿੰਟ ਹੈ, ਆਖਰੀ ਇੱਕ ਮਿੰਟ ਦੇ ਵਿੱਚ ਤੁਸੀਂ ਇਹ ਸਾਰੇ ਜੋ ਅੱਜ ਅਸੀਂ ਜਿਸ ਵਿਸ਼ੇ ਨੂੰ ਪੁੱਛ ਹੋਇਆ, ਇਸ ਵਿਸ਼ੇ ਨੂੰ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਕੰਕਲੂਡ ਕਰੋਗੇ, ਕੀ ਤੁਹਾਡਾ ਸੁਨੇਹਾ ਹੋਏਗਾ, ਕੀ ਕਰਨਾ ਚਾਹੀਦਾ ਹੈਗਾ, ਇਹ ਮੈਨੂੰ ਥੋੜਾ ਇੱਕ ਮਿੰਟ ਚ ਸਮਝਾ ਦਿਓ। ਬਿਲਕੁਲ, ਦੇਖੋ ਅਸੀਂ ਜਿਵੇਂ ਜਿਵੇਂ ਸਾਨੂੰ ਨਵੀਆਂ ਚੀਜ਼ਾਂ ਪਹੁੰਚਦੀਆਂ ਨੇ, ਅਸੀਂ ਬੜੀ ਖੁਸ਼ੀ ਨਾਲ ਕਿ ਅਸੀਂ ਰਿਮੋਟ ਨਾਲ ਕੰਮ ਕਰਨਾ ਆ, ਨਵੀਂ ਹੋਰ ਚੀਜ਼ ਆ ਗਈ, ਪਰ ਜੋ ਹੁਣ ਖੋਜਾਂ ਦੱਸਦੀਆਂ ਨੇ ਮੁੜ ਕਿੜ ਕੇ, ਜੋ ਅਸਲ ਸਾਡੇ ਸਰੀਰ ਨੂੰ ਤੰਦਰੁਸਤ ਰੱਖਦੇ ਸੀ, ਲੰਮੀ ਜ਼ਿੰਦਗੀ ਦਾ ਰਾਜ਼ ਸੀ, ਮੁੜ ਕਿੜ ਕੇ ਸਾਰੇ ਸਬਜ਼ੀਆਂ ਵੱਲ ਵੀ ਆ ਹੀ ਰਹੇ ਨੇ, ਮੁੜ ਕਿੜ ਕੇ ਨੈਚੁਰਲ ਖੁਰਾਕ ਦੇ ਨਾਲ ਨਾਲ ਉਹੀ ਚੀਜ਼ਾਂ ਜੋ ਅਸੀਂ ਪਹਿਲਾਂ ਤਿਆਗ ਦਿੱਤੀਆਂ ਸਨ, ਵਾਪਸ ਉਹਨਾਂ ਦੇ ਨਾਲ ਹੀ ਲੰਮੀ ਜ਼ਿੰਦਗੀ ਜੀਣ ਦਾ ਰਾਗ ਤੇ ਰੋਗ ਰਹਿਤ ਰਹਿਣ ਦਾ ਰਾਜ਼ ਸਾਨੂੰ ਮਿਲ ਰਿਹਾ। ਸੋ ਸਿਰਫ ਇੱਕ ਨਵੀਆਂ ਚੀਜ਼ਾਂ ਵਰਤਣ ਦੇ ਤੱਕ ਨਾ ਸੀਮਤ ਹੋਈਏ, ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖੀਏ, ਉਹ ਬਹੁਤ ਅਹਿਮ ਨੇ। ਉਹਨਾਂ ਦੇ ਨੁਕਤੇ ਜਿਨ੍ਹਾਂ ਵਿੱਚ ਜੜੀਆਂ ਬੂਟੀਆਂ ਵਰਗੀਆਂ ਚੀਜ਼ਾਂ ਜਿਹੜੀਆਂ ਲੰਮੀ ਜ਼ਿੰਦਗੀ ਦਾ ਰਾਜ਼ ਸਾਬਤ ਹੋ ਗਈਆਂ, ਜਿਨ੍ਹਾਂ ਵਿੱਚੋਂ ਇੱਕ ਆਖਰੀ ਨੁਕਤਾ ਜ਼ਰੂਰ ਆਖਰੀ ਸਕਿੰਟ ਵਿੱਚ ਕਹਿ ਦਿੰਦੀ ਹਾਂ ਕਿ ਦਾਲ ਚੀਨੀ ਸ਼ਾਇਦ ਅਸੀਂ ਭੁੱਲ ਹੀ ਗਏ ਚਾਹ ਚ ਪਾਈ ਦੀ ਹੈ, ਭਈ ਉਸ ਤੋਂ ਬੇਸ਼ਕੀਮਤੀ ਸ਼ੱਕਰ ਰੋਗੀਆਂ ਲਈ ਕੁਦਰਤੀ ਦਵਾਈ ਕਦੇ ਬਣੀ ਹੋਈ ਨਹੀਂ, ਤੇ ਹੁਣ ਤਾਂ ਇਹ ਵੀ ਕਹਿਤਾ ਜੇ ਸ਼ੱਕਰ ਰੋਗ ਦੀ ਅਜੇ ਸ਼ੁਰੂਆਤ ਹੀ, ਜੇ ਭਾਈ ਚਾਹ ਦੇ ਵਿੱਚ ਤੁਸੀਂ ਮਿੱਠਾ ਛੱਡ ਕੇ ਦਾਲ ਚੀਨੀ ਪਾ ਲਓ, ਤੁਹਾਡੀ ਕੁਦਰਤੀ ਸਰੀਰ ਅੰਦਰ ਲਈ ਜਿਹੜੀ ਸ਼ੱਕਰ ਨੂੰ ਘਟਾਉਣ ਦਾ, ਇਸ ਤੋਂ ਵਧੀਆ ਕੋਈ ਹੋਰ ਸੁਗਾਤ ਹੈ ਹੀ ਨਹੀਂ। ਸੋ ਯਾਨੀ ਜਾਣਾ ਤਾਂ ਮੁੜ ਕਿੜ ਕੇ ਕੁਦਰਤ ਦੀ ਗੋਦ ਚ ਹੀ ਪੈਣਾ, ਨਵੀਆਂ ਚੀਜ਼ਾਂ ਜੋ ਮਰਜ਼ੀ ਲਓ ਪਰ ਇਹ ਚੀਜ਼ਾਂ ਬੇਸ਼ਕੀਮਤੀ ਨੇ, ਇਹਨਾਂ ਨੂੰ ਨਹੀਂ ਛੱਡਿਆ ਜਾ ਸਕਦਾ। ਜੀ ਮੈਮ, ਹਰ ਵਾਰ ਤੁਸੀਂ ਕਮਾਲ ਦੀਆਂ ਗੱਲਾਂ ਕਰਦੇ ਹੋ, ਅੱਜ ਵੀ ਬੜੀ ਕਮਾਲ ਦੀ ਸੱਚ ਤੁਸੀਂ ਦੱਸੀ ਹੈ, ਤੇ ਕੀਮਤੀ ਸਮੇਂ 'ਚ ਤੁਸੀਂ ਸਮਾਂ ਕੱਢ ਕੇ ਸਾਡੇ ਪ੍ਰਾਈਮ ਏਸ਼ੀਆ ਟੀਵੀ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਅੱਗੇ ਇਹ ਸਾਰੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ। ਤਾਂ ਜੀ ਅੱਜ ਦਾ ਪ੍ਰੋਗਰਾਮ ਤੁਸੀਂ ਦੇਖ ਲਿਆ ਹੈ, ਅਤੇ ਹੁਣ ਕੁੱਲ ਮਿਲਾ ਕੇ ਗੱਲ ਇੰਨੀ ਕੁ ਹੈ ਕਿ ਬੜੇ ਸਮੇਂ ਬਾਅਦ, ਕਾਫੀ ਮਹਿੰਗੀਆਂ ਰਿਸਰਚ ਕਰਨ ਤੋਂ ਬਾਅਦ, ਖੋਜਾਂ ਕਰਨ ਤੋਂ ਬਾਅਦ ਵੀ ਗੱਲ ਉਨੀ ਕੀ ਹੈ ਕਿ ਆਪਣਾ ਜਿਹੜਾ ਪੁਰਾਣਾ ਸਮਾਂ ਸੀਗਾ, ਉਸ ਸਮੇਂ ਦੇ ਵਿੱਚ ਜਿਹੜੀਆਂ ਵਧੀਆ ਗੱਲਾਂ ਸੀਗੀਆਂ, ਜਾਂ ਜਿਹੜੀਆਂ ਸਾਡੇ ਪਰਿਵਾਰਕ, ਸਾਡੇ ਬਜ਼ੁਰਗਾਂ ਨੇ, ਸਾਡੇ ਘਰਦਿਆਂ ਨੇ, ਸਾਡੇ ਵੱਡਿਆਂ ਨੇ ਸਾਨੂੰ ਦੱਸੀਆਂ ਨੇ, ਸਿਖਾਈਆਂ ਨੇ, ਉਹਨਾਂ ਚੀਜ਼ਾਂ ਵੱਲ ਮੁੜਨਾ ਚਾਹੀਦਾ। ਜਿਹੜੇ ਅੱਜ ਵਿਦੇਸ਼ਾਂ ਦੀ ਧਰਤੀ, ਵਿਦੇਸ਼ਾਂ ਚਲੇ ਗਏ ਨੇ, ਦੂਜੀ ਪ੍ਰਵਾਸ ਕਰਕੇ ਚਲੇ ਗਏ ਨੇ, ਉਹਨਾਂ ਲਈ ਮਜਬੂਰੀ ਹੈਗੀ ਹੈ ਕਿ ਉਸ ਤਰੀਕੇ ਨਾਲ ਨਹੀਂ ਹੋ ਸਕਦਾ, ਪਰ ਸਾਡੀ ਕੋਸ਼ਿਸ਼ ਜ਼ਰੂਰ ਹੁੰਦੀ ਹੈ ਕਿ ਕਿਤੇ ਨਾ ਕਿਤੇ ਆਮ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀ ਕਰੀਏ, ਜਿਹੜੀਆਂ ਗੱਲਾਂ ਤੁਸੀਂ ਆਪਣੀ ਜ਼ਿੰਦਗੀ 'ਚ ਉਸਨੂੰ ਜੋੜ ਸਕਣ, ਆਪਣੀ ਜ਼ਿੰਦਗੀ ਦੇ ਨਾਲ ਜੋੜ ਸਕਣ। ਅਤੇ ਅੱਜ ਦਾ ਇਸ ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਵੀ ਇਹੀ ਸੀ, ਉਮੀਦ ਕਰਦੇ ਹਾਂ ਕਿ ਗੱਲਾਂ ਬਾਤਾਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ,
ਤੇ ਫਿਲਹਾਲ ਮੈਨੂੰ ਅਨੰਤਪ੍ਰੀਤ ਸਿੰਘ ਨੂੰ ਦੋ ਇਜਾਜ਼ਤ, ਵੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ ਸਤਿ ਸ਼੍ਰੀ ਅਕਾਲ।